अस्सलाम वालेकुम, सत श्री अकाल जी। मैं तुहाडा वीर भुपिंदर सिंह लवली और मेरा पिंड दे अज दे एपीसोड दे विच असी पहुंचे सी लैल, जो ज़िला लायलपुर का एक पिंड है। सानू साडे वीर साडे मित्र जसवीर सिंह जिन्हां दे ग्रैंड फादर सन सरदार पान सिंह, वो इसे ही पिंड दे वसेंदे सीगे। सत श्री अकाल जी, मैं अवतार सिंह पुत्र महंगा सिंह, चक नंबर 58 लैणा दा रहण वाला। मेरा जन्म 1934 अगस्त के महीने होया। 1940 दे विच मैं पहली जमात च पढ़न लग्या, चक नंबर 52 मुल्लापुर दे विच। मैं सतवीं पास की करके अठवीं च आ गया सी जदों पाकिस्तान बन गया 1947 दे विच। लैणा दे विच जिहड़े प्रोमिनेंट बंदे सी, ए अमर सिंह ज़्यादा मशहूर सी, नंबरदार अमर सिंह वो जैलदार बनया, शेर सिंह नंबरदार, तो महंगा सिंह जथेदार सीगा उत्थे, उसका मैं बेटा हाँ। अमर सिंह घोड़ा चिट्टा घोड़ा वो कोल हुंदा सी, जिहड़ा कि बहुत ही मशहूर सी भजन दे विच, किला पटन दे विच। कादर खां लैलपुर दे विच उन्होंने घर च भी आ के असीं रहे, जदों असीं पाकिस्तान चों आए तां अमर सिंह दी उहदे नाल बहुत दोस्ती सी। मैं खुद उत्थों नाल उन्हां दे घर च रहा, मैं पहला आया सी अमर सिंह दे बच्चों के नाल। सो इस तरह करके पिंड दा अज भी सानूं याद आउंदे ने। कई टेलियां दे घर सीगे जिन्हां दा नाम मैं हुण भी लै सकदा, मामदीन नूरा, ये दो भाई सी। इन्हां दे कोले बकरियां वगैरह हुंदियां सी, ये आम तौर पर साडे घरां दे कम करदे सी। पिंड साडा इको ही पिंड दे विचों इधरों गए हुए सी असीं लहड़ चों ही, उत्थे जाके भी साडे पिंड दा नाम लहड़ ही वज्जिया। सो इहो जिहियां गल्लां ने सरदार जी। अज मेरी उम्र 87 साल लग गया, तो सेहत भी ठीक आ, तुहाडे सामणे ही आ। सानूं खुशी हुंदी आ याद करके पिछले पिंडां नूं, साडे नाल जिहड़े मेरे नाल दोस्त मोहम्मद अली वगैरह पढ़दे सीगे, मैनूं अज भी उहनां दे नाम याद ने। धन्नवाद, असीं चाहुंदे आ कि तुहाडे नाल ऐसे तरह गल्लां साडियां बातां हुंदियां रहिण, ते तरक्की करिए, तुसीं वी करो। इस गल ते असीं बड़े खुश हुंदे हुंदे आ, पुरानियां गल्लां नूं याद करके मैं तां बहुत ही खुश हुंदा हां कि साडे दोस्त सीगे, मुंडे टीमां बणियां होईआं सी, रल मिल के खेलदे सी, मिक्स हो के खेलदे सी। वाहिगुरू जी का खालसा, वाहिगुरू जी की फतेह। सो साडे नाल मौजूद ने इस पिंड दे इक वसेंदे, सुआउ गलबात दी सांझ करदे आ। बाबा जी की हाल चाल ने? ठीक है जी। नां की तुहाडा? सरदार अली। सरदार अली। ਤੁਹਾਡੇ ਵਾਲਦ ਸਾਹਿਬ ਦਾ? ਕਾਲੂ। ਕਾਲੂ। ਦਾਦਾ ਜੀ ਦਾ ਨਾਮ ਯਾਦ? ਦਾਦਾ ਜੀ ਦਾ ਪਹਿਲੇ ਨਾਮ ਤਾਂ ਸੀਗਾ ਉਹਦਾ ਅੱਲਾ, ਤਾਂ ਫਿਰ ਦਮੜੀ ਦਮੜੀ ਪੈ ਗਿਆ ਸੀ, ਉਦੋਂ ਚੱਲਦੀ ਸੀ ਦਮੜੀ। ਅੱਛਾ, ਅੱਲਾ ਦਿੱਤਾ ਉਹਦਾ ਨਾਂ ਸੀ ਅਤੇ ਦਮੜੀ ਦਮੜੀ ਕਹਿੰਦੇ ਸੀ। ਦਮੜੀ। ਅੱਛਾ, ਮਸ਼ਹੂਰ ਸੀਗਾ। ਤੁਸੀਂ ਵਸੇਂਦੇ ਹੋ ਇਸ ਪਿੰਡ ਦੇ? ਇਸ ਪਿੰਡ ਦੇ ਬਿਲਕੁਲ। ਇਹ ਪਿੰਡ ਦਾ ਕੀ ਨਾਂ? 58 ਚੱਕ ਲੈਣਾ। 58 ਚੱਕ ਲੈਣਾ। ਲੈਣਾ। ਅੱਛਾ, ਜ਼ਿਲ੍ਹਾ ਲਾਇਲਪੁਰ। ਤਹਿਸੀਲ ਨੂੰ ਕਿਹੜੀ ਪੈਂਦੀ? ਤਹਿਸੀਲ ਲਾਇਲਪੁਰ। ਤਹਿਸੀਲ ਵੀ ਲਾਇਲਪੁਰ। अच्छा बुजुर्गो, इस वेले तुहाडी उम्र कितनी हैगी है? उम्र मेरी 90 90 दे लागे छागे, यानी कि जदों 47 होई है, कोई 15-17 साल दे हैगा सी। अच्छा अच्छा, इस पिंड दा पता? इस पिंड दे विच किहड़े किहड़े वसेंदे रहिंदे सीगे? वसेंदे इत्थे शेख रहिंदे सीगे, फजलदीन रहिंदा सीगा। अच्छा, मामदीन नूरा, शीर समैल, करमदीन, करमदीन ते कैला, शेरा, ते असीं सीगे इधर ਮਾਲਕ ਬਲਾਰੀ ਦੇ ਬੰਦੇ। ਮੇਰਾ ਬਾਪ ਸੀਗਾ, ਚਾਚਾ ਸੀ ਮੇਰਾ, ਦਾਦਾ ਸੀ ਮੇਰਾ, ਅਤੇ ਇਸ ਤਰ੍ਹਾਂ ਕਰਕੇ ਹੈਗੇ ਸੀ। ਸਿੱਖਾਂ ਦੇ ਕਿਹੜੇ ਘਰ ਇੱਥੇ ਰਹਿੰਦੇ ਸੀ? ਸਿੱਖਾਂ ਅਤੇ ਮੁਸਲਮਾਨ ਦੇ ਕਿੰਨੇ ਘਰ ਸੀਗੇ? ਮੁਸਲਮਾਨਾਂ ਦੇ ਥੋੜ੍ਹੇ ਸੀਗੇ, ਸਿੱਖਾਂ ਦਾ ਹੀ ਪਿੰਡ ਸੀ। ਸਿੱਖਾਂ ਦਾ ਹੀ ਪਿੰਡ ਸੀ, ਮੁਸਲਮਾਨ ਥੋੜ੍ਹੇ ਸੀ। ਸਿੱਖਾਂ ਦੇ ਕੋਈ ਨਾਮੀ ਗ੍ਰਾਮੀ ਲੋਕਾਂ ਦਾ ਪਤਾ ਕੌਣ ਕੌਣ ਰਹਿੰਦੇ ਸੀ? ਨਾਮੀ ਨਾਮੀ ਗ੍ਰਾਮੀ ਹਾਂ, ਨਾਮੀ ਗ੍ਰਾਮੀ ਇਹੀ ਸੀਗੇ, ਤਕੜੇ ਬੰਦੇ ਜਿਹੜੇ ਸੀਗੇ। ਅਮਰ ਸਿੰਘ ਸੀਗਾ, ਸ਼ੇਰ ਸਿੰਘ ਚਾਚਾ ਸੀਗਾ, ਹਰਨਾਮ ਸਿੰਘ ਚਾਚਾ ਸੀਗਾ। ਪਹਿਲੇ ਤੁਸੀਂ ਅਮਰ ਸਿੰਘ, ਸ਼ੇਰ ਸਿੰਘ, ਹਰਨਾਮ ਸਿੰਘ, ਹੋਰ ਕੌਣ ਕੌਣ? ਅਤੇ ਅਲੱਗ ਦਿਲ ਕਹਿੰਦੇ ਸੀਗੇ ਉਹਦੇ। ਅੱਛਾ, ਉਹ ਰਹਿੰਦੇ ਸੀਗੇ। ਅੱਛਾ, ਪਿੰਡ 'ਚ ਸਕੂਲ ਵੀ ਹੈਗਾ ਸੀ ਉਸ ਵੇਲੇ? ਨਹੀਂ, ਸਕੂਲ ਨਹੀਂ ਹੈਗਾ ਉਸ ਵੇਲੇ, ਨਹੀਂ ਸੀਗਾ। ਅੱਛਾ, ਮੁੱਲਾਪੁਰ ਜਾਂਦੇ ਸੀ? ਮੁੱਲਾਪੁਰ ਜਾਂਦੇ ਸੀ। ਅੱਛਾ, ਲਾਗੇ ਲਾਗੇ ਪਿੰਡ ਕਿਹੜੇ ਕਿਹੜੇ ਆ ਇੱਥੇ? ਲਾਗੇ ਲਾਗੇ ਪਿੰਡ ਇੱਧਰ ਆ ਜਾਂਦਾ, ਪਹਿਲਾਂ ਚੱਲਦਾ ਸ਼ੁਰੂ ਕੁੜੀਵਲਾ, ਕੁੜੀਵਲਾ, ਭੋਲੇਆਲ, ਭੋਲੇਆਲ, ਗਾਹਾਂ ਆ ਜਾਂਦਾ ਹੈਗਾ, ਪੰਜਵੜ, ਪੰਜਵੜ, ਠੀਕ ਹੈ, ਅਤੇ ਮੁੱਲਾਪੁਰ, ਮੁੱਲਾਪੁਰ, ਮੁੜ ਕੇ ਕਿਆਲਾ, ਬੜਾ ਕਿਆਲਾ, ਇੱਧਰ ਆ ਲੱਖੀ ਚੱਕ ਆ ਜਾਂਦਾ, ਸੁਭਾਸ਼ਪੁਰ, ਸੁਭਾਸ਼ਪੁਰ ਤੋਂ ਅੱਗੇ ਆ ਜਾਂਦਾ ਕਾਰ ਚੱਕ ਤਰੌਲ,
ਬਸ ਇਦਾਂ ਕਰਕੇ ਆ ਜਾਂਦਾ ਛਿਆਹਠ ਚਕਤਾਂ ਛਿਆਹਠ ਚਕਤਾਂ ਅੰਦਰ ਅੱਛਾ ਆਪਸੀ ਸਿੱਖਾਂ ਦਾ ਮੁਸਲਮਾਨਾਂ ਦਾ ਵੰਡ ਤੋਂ ਪਹਿਲੇ ਵਸੇਬ ਕਿੱਦਾਂ ਦਾ ਸੀ ਰਹਿਣ ਸਹਿਣ ਬਹੁਤ ਹੀ ਚੰਗਾ ਸੀਗਾ ਬਹੁਤ ਚੰਗਾ ਸੀ ਬਹੁਤ ਚੰਗਾ ਅੱਛਾ ਸੁਣਿਆ ਜਿਹੜਾ ਅਮਰ ਸਿੰਘ ਸੀ ਇਹਨੇ ਕੋਈ ਘੋੜਾ ਰੱਖਿਆ ਸੀ ਚਿੱਟਾ ਇੱਕ ਘੋੜਾ ਰੱਖਿਆ ਸੀਗਾ ਅੱਛਾ 12 ਘੋੜੇ ਸੀਗੇ ਅੱਛਾ ਘੋੜਿਆਂ ਸਟਬਲ ਸੀ ਬਣਾਇਆ ਹੋਇਆ ਅੱਛਾ ਬੜਾ ਸ਼ਿਕਾਰੀ ਸੀ ਇਸ ਕੰਮ ਦਾ ਸ਼ਿਕਾਰੀ ਸੀ ਮੰਡੀਆਂ ਤੇ ਘੋੜੇ ਭਜਾਉਂਦਾ ਸੀਗਾ ਅੱਛਾ ਆਮ ਇੱਥੇ ਸ਼ਿਕੇਰੇ ਵਾਲਿਆਂ ਨਾਲ ਭਜਾਉਂਦਾ ਸੀ ਇੱਥੇ ਸ਼ਿਕੇਰੇ ਵਾਲੇ ਜੀ ਕੋਈ ਰੱਖਦੇ ਸੀਗੇ ਅੱਛਾ ਤੇ ਸਾਂਵਲਾ ਵਾਲੇ ਤੇ ਜੇ ਉਹ ਇੱਧਰ ਲਿਆ ਜਾਂਦੇ ਸੀਗੇ ਬਹੁਤ ਇਸ ਕੰਮ ਦਾ ਸ਼ੌਕੀ ਸੀ ਸ਼ੌਕੀ ਸੀ ਵੈਸੇ ਲੋਕ ਕਿੱਦਾਂ ਦੇ ਸੀ ਮਤਲਬ ਕਿ ਜਿਸ ਤਰ੍ਹਾਂ ਹੁੰਦੇ ਆ ਨਾ ਪਿੰਡਾਂ ਵਿੱਚ ਤਕੜੇ ਮਾੜੇ ਹੁੰਦੇ ਇੱਕ ਦੂਸਰੇ ਦਾ ਖਿਆਲ ਰੱਖਦੇ ਸੀ ਤਕੜੇ ਬੇਸ਼ੱਕ ਸੀਗੇ ਆਪਣੇ ਜਾਇਦਾਦ ਦੇ ਲਿਹਾਜ਼ ਨਾਲ ਸਾਨੂੰ ਕੁਛ ਨਹੀਂ ਸੀ ਕਹਿੰਦੇ ਅੱਛਾ ਸਾਡੇ ਤੇ ਕੋਈ ਦਬਦਬਾ ਨਹੀਂ ਸੀ ਦਬਦਬਾ ਨਹੀਂ ਨਾ ਬਿਲਕੁਲ ਆਪਸ ਵਿੱਚ ਮਤਲਬ ਸੇਵ ਵਧੀਆ ਸੀ ਅੱਛਾ ਤੁਸੀਂ ਉਸ ਵੇਲੇ 15-17 ਸਾਲ ਦੇ ਸੀ ਕੋਈ ਤੁਹਾਡਾ ਯਾਰ ਬੇਲੀ ਸੰਗੀ ਹੈਗਾ ਸੀ ਉਹਨਾਂ 'ਚੋਂ ਉਹਨਾਂ 'ਚੋਂ ਸਰਦਾਰਾਂ 'ਚੋਂ ਆਹੋ ਸੀਗੇ ਇੱਦਾਂ ਹੁਣ ਬੱਚੇ ਸੀਗੇ ਉਹ ਨੌ ਨੂੰ ਵੀ ਐਡੇ ਕੋਈ ਯਾਦ ਸੀਗੇ ਹੈ ਵੀ ਯਾਦ ਅੱਛਾ ਅਤੇ ਪਤਾ ਲੱਗੇ ਵੀ ਕਿਹੜਿਆਂ ਦੇ ਵਿੱਚੋਂ ਪੁੱਛਣਾ ਤੂੰ ਗੁਰਦੁਆਰਾ ਹੈ ਸੀ ਪਿੰਡ 'ਚ ਆਹੋ ਆ ਗੁਰਦੁਆਰਾ ਹੈਗਾ ਸੀ ਆਹ ਮਸੀਤ ਜਿੱਥੇ ਹੈਗੀ ਚੌਂਕ ਦੇ ਵਿੱਚ ਇੱਧਰਲੇ ਪਾਸੇ ਚੌਂਕ 'ਚ ਆਹੋ ਅੱਛਾ ਮਸੀਤ ਉਸੇ ਥਾਂ ਹਾਂ ਅਮਰ ਸਿੰਘ ਕੋਲ ਤੁਸੀਂ ਅੱਗੇ ਦੱਸ ਰਹੇ ਸੀ ਕਿਹੜਾ ਕਿਹੜਾ ਮੁਰੱਬਾ ਸੀ ਇਹਨਾਂ ਕੋਲ ਆਹਾ 21 ਨੰਬਰ ਅਤੇ ਉਹ ਆ ਜਾਂਦਾ 23 24 ਉਹ ਚਾਚੇ ਵਾਲਾ ਵੀ ਇਹਨੂੰ ਆਉਂਦਾ ਸੀ ਨਾਮ ਸੁਣ ਜੋ ਬੱਚਾ ਕੋਈ ਨਹੀਂ ਸੀਗਾ 5 ਮੁਰੱਬੇ ਸੀਗੇ ਹੁਣ ਸਰ ਅੱਛਾ ਅੱਛਾ ਇਹ ਵੀਡੀਓ ਦੇ ਵਿੱਚ ਨਾਦਰ ਖਾਨ ਨੂੰ ਯਾਦ ਕਰਦੇ ਆ ਨਾਦਰ ਖਾਨ ਕੌਣ ਸੀ ਨਾਦਰ ਖਾਨ ਪਠਾਨ ਸੀ 79 ਦਾ 79 ਦਾ ਸੀਗਾ ਅੱਛਾ ਨਾਦਰ ਖਾਨ ਪਠਾਨ ਸੀ ਅੱਛਾ ਉਹਦੇ ਨਾਲ ਵੀ ਤਲਕ ਸੀ ਤਲਕ ਸੀ ਚੰਗਾ ਤਲਕ ਸੀ ਅੱਛਾ ਇਮਾਮਦੀਨ ਇਮਾਮਦੀਨ ਅਤੇ ਲੂਰਾ ਅਤੇ ਸਮੈਲ ਬਸ਼ੀਰ ਦਾਰੀ ਇਹ ਸ਼ੇਖ ਸੀਗੇ ਸ਼ੇਖ ਸੀਗੇ ਅੱਛਾ ਉਹਨਾਂ 'ਚੋਂ ਹੋਰ ਕੋਈ ਵੱਡਾ ਹੈ ਹੁਣ ਕਿ ਨਹੀਂ ਨਹੀਂ ਉਹਨਾਂ 'ਚੋਂ ਵੱਡਾ ਕੋਈ ਨਹੀਂ ਹੈਗਾ ਅੱਛਾ ਮੇਰੇ ਤੋਂ ਵੀ ਸਾਰੇ ਛੋਟੇ ਹੀ ਆ ਹੋਰ ਪਿੰਡ ਦੇ ਕੋਈ ਨਾਮੀ ਗ੍ਰਾਮੀ ਸਰਪੰਚ ਜਿੱਦਾਂ ਹੁੰਦਾ ਜੈਲਦਾਰ ਹੁੰਦਾ ਉਹਨਾਂ 'ਚ ਕੌਣ ਕੌਣ ਸੀ ਪਿੰਡ ਦਾ ਨੰਬਰਦਾਰ ਕੌਣ ਸੀਗਾ ਇੱਥੇ ਦਾ ਉਸ ਵੇਲੇ ਅੰਮ੍ਰਿਤ ਸਿੰਘ ਨੰਬਰਦਾਰ ਵੀ ਸੀਗਾ ਜੈਲਦਾਰ ਵੀ ਖੇਤ ਸਿੰਘ ਚਾਚਾ ਸੀ ਉਹਦਾ ਇੰਦਰ ਸਿੰਘ ਸੀ ਚਾਚਾ ਸੀ ਅੱਛਾ ਇੰਦਰ ਸਿੰਘ ਹਾਂ ਅਤੇ ਹੋਰ ਆਮ ਜਿਵੇਂ ਸ਼ਰੀਕਾ ਹੁੰਦਾ ਹੈਗਾ ਉਹ ਵੀ ਹੈਗੇ ਸੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਹੋ ਜੀ ਹੈਗਾ ਸੀ ਮਹਿੰਗਾ ਸਿੰਘ ਉਹਦਾ ਤਾਂ 30 ਮੁਰੱਬਾ 30 ਨੰਬਰ ਸੀ ਉਹ ਤਾਂ 30 ਨੰਬਰ ਸੀ ਉਹ ਅੱਛਾ ਹਾਂਜੀ ਠੀਕ ਆ ਹੋਰ ਮੇਰੇ ਦਾਦੇ ਦਾ ਨਾਮ ਸੀਗਾ ਜੀ ਦਮਲੀ ਮੇਰੇ ਦਾਦੇ ਦਾ ਨਾਮ ਸੀ ਦਮਲੀ ਮੇਰੇ ਬਾਪ ਦਾ ਨਾਮ ਸੀ ਕਾਲੂ ਮੇਰੇ ਚਾਚੇ ਦਾ ਨਾਮ ਸੀ ਅਲੀ ਮੁਹੰਮਦ ਪੀਰਾ ਤਾਂ ਚੌਕੀਦਾਰ ਸੀਗਾ ਸ਼ਫੀ ਆਹੋ ਸ਼ਫੀ ਹਾਂ ਮਾਮਦੀਨ ਨੂਰਾ ਅਤੇ ਸਮੈਲ ਬਸ਼ੀਰ ਦਾਰੀ ਕਰਮਦੀਨ ਦੁੱਲਾ ਹਾਂ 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 ਆਹੋ 30 ਛੱਪੜਾ 30 ਸੀ ਨਾ ਆਹੋ ਚਕੇਰਾ ਸੀਗਾ ਪਰੋਕੇ ਤੁਸੀਂ ਭੋਲਿਆਲ ਦੇ ਭੋਲਿਆਲ ਵਾਲੇ ਸਫੈਦ ਪੋਸ਼ ਨੂੰ ਵੀ ਜਾਣਦੇ ਹੋਵੋਗੇ ਗੁਲਾਮ ਅਲੀ ਸੀ ਉਹਦਾ ਨਾਂ ਗੁਲਾਮ ਅਲੀ ਹਾਂ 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 ਗੁਲਾਮ ਅਲੀ ਸੀਗਾ ਸ਼ਪੈਲ ਪੋਸ਼ ਦਾ ਨਾਮ ਗਾ ਨਾਮ ਨਹੀਂ ਸੀਗਾ ਅਤੇ ਇਹਦੇ ਨਾਲ ਅਮਰ ਸਿੰਘ ਨਾਲ ਚੰਗਾ ਪਿਆਰ ਸੀਗਾ ਉਹਦਾ ਹਾਂ
बड़ी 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 फजल दीन शेख सी ना हो न्यामत सीगा यूसुफ सीगा रहम सीगा अच्छा हुन तुसी पाकिस्तान कदों आना जो तुम आवोगे फिर याद दस उ ज्यादा होगी इतने लो जी बुजुर्गों नाल कीती गलबात है हुण गल्लां ते चलदियां रहणगियां क्योंकि 73 वरियां बाद इन्हां दा मेल होया आपां कोशिश करांगे दोवें परिवारां दा नंबर जिहड़ा है वो एक्सचेंज करिए और कोशिश करिए कि वो जिहड़े अवतार सिंह सन वो भी जिहड़ी याद अपने दिल च लै के बैठे ने उन्हां दा भी गेड़ा जिहड़ा है उस पासे लग जावे सो इन्हां यादां नूं आप जी दे रूबरू लियाण दा मकसद सिर्फ दोवां पंजाबां दे विचकार प्यार अमन मुहब्बत जिहड़े लोक अपने दिल च छुपाई बैठे है उन्हों सरेआम तुहाडे तक पहुँचाई दे सो इस तरह दियां जिहड़ियां वीडियोज़ ने आप दे रूबरू करदे रहांगे मिलदे हां किसी होर थां किसी होर बुजुर्ग की कहानी लैके रब रखा जी।